सूबे प्रेस कॉन्फ्रेंस रखी है की कारण? शाम जी पहला तो थोड़ा तो थोड़ी टीम का धन्यवाद साढ़े पिंड साढ़े नगर आने के। जी प्रेस कॉन्फ्रेंस है अज तो दो तीन दिन पहले प्रेस कॉन्फ्रेंस हुई साढ़े पिंड, जेडे दूसरे कैंडीडेट ने उन्होंने प्रेस कॉन्फ्रेंस की सी भी इत्थे कोई संवेदनशील माहौल है, धक्का हो सकता है, इत्थे प्रशासन धक्का कर सकता है या कोई MLA का प्रेशर है। मैं थोनों दसना चाहना भी असी अकाली दल फैमिली तो बिलोंग कर रहे, अकाली दल नाल जुड़े हुए, मेरे दादा जी तो लेके हूँ तक असी अकाली दल नाल ही जुड़े, असी किसी पार्टी नाल साडा कोई भी होर इत्थे साडे ते कोई प्रेशर नहीं कोई गल नहीं। ਕੀ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਵੱਲੋਂ ਜਾਂ ਜਿਹੜਾ ਵਿਧਾਇਕਾ ਦੀ ਗੱਲ ਕਰਦੇ ਸੀ ਸੰਤੋਸ਼ ਕਰਾਰੀ, ਉਹਨਾਂ ਵੱਲੋਂ ਧੱਕਾ ਕੋਈ ਹੋ ਰਿਹਾ? ਨਹੀਂ ਨਹੀਂ ਬਿਲਕੁਲ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਾਡੇ ਪਿੰਡ ਦੇ ਵਿੱਚ। ਈਵਨ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਹੈ ਕਿ ਅਸੀਂ ਤਾਂ ਪਹਿਲੇ ਤੋਂ ਹੀ ਅਕਾਲੀ ਦਲ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ ਅਤੇ ਉਹਨਾਂ ਨਾਲ ਸਾਡਾ ਕੋਈ ਵੀ ਇੱਦਾਂ ਦੀ ਕੋਈ ਗੱਲ ਹੈ ਨਹੀਂ। मैं उन्हां दोषां नूं सही नहीं समझदा क्योंकि वो खुद ही एक आम आदमी पार्टी तो बिलोंग करते हैं, उन्होंने ही अज तक आम आदमी पार्टी सपोर्ट की है, वो उन्हां दा कोई मैटर होगा, बट साडे वल्लों वेदा दी कोई गल नहीं हैगी। तुहाडे वल्लों की सुनेह है कि जिहड़े शाम जी साडा पिंड बिल्कुल भी सेंसिटिव नहीं, पता नहीं यह जहा गलत मैसेज क्यों इस समाज के फैलाया जा रहा है। इवन के सारे पंजाब दे विच गल जा रही है भी थोपिया पिंड पता नहीं कितना संवेदनशील, यह जी बिल्कुल कोई गल नहीं हैगी। साडा पिंड ना पहला इलेक्शन ना अज तो 20 साल पहला इलेक्शन तक कदे भी कोई लड़ाई झगड़ा कुछ नहीं है, ये तो एक सरपंच ही है पिंड की जिहड़ा इलेक्शन लड़ रहे हैं, वो अपना काम कर रहे हैं, असं अपना काम कर रहे हैं, वो ये जी गल संवेदनशील वाली है जो इतने कोई इदा का माहौल है खतरे वाला इदा की बिल्कुल कोई भी गल नहीं। की लगता कि तुम क्या क्या सोचा है पिंड लिए कि सड़क भी टूटिया हुई साढ़े पिंड में? दो रस्ते दोनों ही सड़क का बहुत बुरा हाल, तो सड़कों का विकास जो गल हैगी मेन हूँ अज के टाइम के जी सब तो वह नथ पाने वाली गल नशे हूँ। वैसे तो देखो सारे कित ये चीज़ बहुत ज़्यादा इस चीज़ महामारी कह सकते हैं आपू, पर जी असी ये चीज़ सोच लैके अगे आए हैं भी असी अपने पिंड यह जी कोई चीज़ हो नहीं देनी, सानू मौका देन असी बिल्कुल इस चीज़ का विरोध करा, जो भी अपने वालों हो सकया वध तो वध कमेटी बना के या कुछ भी सानू जो करना पाया असी प्रशासन की मदद भी लवेंगे, सारा कुछ करके ये चीज़ को कंट्रोल करने की बहुत कोशिश कर। प्रशासन की तुहाडी की अपील है? प्रशासन को साडी यही अपील है कि इत्थे बिल्कुल सही गल है उन्हां दी, उन्होंने उस दिन गल की है कॉन्फ्रेंस दे विच भी इत्थे वीडियो कॉन्फ्रेंस वीडियो राही वोटिंग होवे, IAS ऑफिसर की ड्यूटी लगे, असी खुद भी इस चीज़ के हित च आ, साडा सारा परिवार है सारा पिंड है असी खुद इस चीज़ के हक च आ भी बिल्कुल इत्थे वीडियोग्राफी होनी चाहिए है, प्रशासन तो बड़े अफसर की इत्थे ड्यूटी लगनी चाहिए, असी तो बिल्कुल ही शांतमई ढंग नाल इलेक्शन लड़े अज तक तो गाह भी यही चीज़ चलेगी। लगता कि पिंड दे विच इदां दा कोई माहौल पैदा हो सकदा? बिल्कुल भी नहीं जी, अज तक नहीं शाम जी कदे भी साडे पिंड दे विच कोई गल हुई, यह पिंड नूं इस नगर नूं हाईलाइट करने वास्ते अपनी वाहवा खट्टण वास्ते ये गल्लां हो रही हैं। बिल्कुल तुसीं कोई भी साडा रिकॉर्ड चैक कर लो पिंड का, पता नहीं क्यों इहनूं संवेदनशील पिंड च पाया जाता रैड जोन एरिया पाया जाता, पर इदां दी कोई भी गल नहीं, बिल्कुल ही गलत गल्लां है। मैं तो सब नूं अपील करदा भी ठीक है साडे पिंड दे विचों वड्डे वड्डे फैसले ले जांदे है, बहुत वड्डा पिंड है साडा 1800+ वोट है इत्थे, असी कोई इह जी गल इत्थे ना करिए ना होण देईए भी जो कि समाज दे विच गलत मैसेज आवे, असी अपने इलाके की शान बनानी है ना कि इहनूं इह बनाना भी इत्थे जी बहुत खतरनाक माहौल बनिया होया जां इत्थे कोई डर दा माहौल बनिया होया, बिल्कुल ये सरासर गलत गल्लां है। अपने पिंड का विकास की गल करो ना कि इन्हू इन्ना हाईलाइट करो भी लोगों के डर का माहौल बन जाए। लगता कि
ਹੁਣ ਡਰ ਦਾ ਮਾਹੌਲ ਆ? ਬਿਲਕੁਲ ਵੀ ਨਹੀਂ, ਤੁਸੀਂ ਸ਼ਾਮ ਜੀ ਜਦੋਂ ਮਰਜ਼ੀ ਆਓ, ਇੱਥੇ ਪੁਲਿਸ ਆਉਂਦੀ ਹੈ, ਗੇੜਾ ਰੱਖਦੇ ਆ, ਪ੍ਰਸ਼ਾਸਨ ਆਉਂਦਾ, ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈਗੀ, ਇੱਕ ਪੈਸਾ ਵੀ ਕੋਈ ਇੱਦਾਂ ਦੀ ਗੱਲ ਨਹੀਂ। ਅੱਜ ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ ਪਿੰਡ ਦਾ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੱਥੇ ਸ਼ਾਂਤੀ ਰਹੇ, ਸ਼ਾਂਤੀ ਬਣਾ ਕੇ ਰੱਖੀਏ ਸਾਰੇ, ਉਹਨਾਂ ਨੂੰ ਮੈਂ ਤਾਂ ਇਹੀ ਕਹੂੰਗਾ। ਹਾਂ ਇੱਕ ਗੱਲ ਹੈ ਜੀ, ਵੀ ਗੁੰਡਾਗਰਦੀ ਵਾਲੀ ਗੱਲ ਨਾ ਕਦੇ ਪਹਿਲਾਂ ਹੋਈ ਹੈ ਨਾ ਹੁਣ ਹੋ ਸਕਦੀ। ਵਿਧਾਇਕਾਂ ਨਾਲ ਤਾਂ ਜੀ ਕੋਈ ਸਾਡਾ ਦੂਰ ਨੇੜੇ ਦਾ ਵੀ ਸੰਬੰਧ ਨਹੀਂ ਹੈਗਾ, ਵੈਸੇ ਤਾਂ ਚਲੋ ਸਾਡੇ ਇਲਾਕੇ ਦੀ ਉਹ MLA ਹੈ, ਸਾਰਿਆਂ ਦੀ ਹੈ ਉਹ, ਕੋਈ ਉਹ ਨਹੀਂ ਹੈਗਾ, ਪਰ ਸਾਡੇ 'ਚ ਵੀ ਸਾਰੀਆਂ ਪਾਰਟੀਆਂ ਦੇ ਬੰਦੇ ਨੇ, ਉੱਧਰ ਵੀ ਹੋਣੇ, ਵਿਧਾਇਕਾਂ ਨਾਲ ਸਾਡਾ ਕੋਈ ਮਸਲਾ ਹੈ ਨਹੀਂ, ਗਾ ਦੱਸਿਆ ਹੀ ਬੇਟੇ ਨੇ, ਅਸੀਂ ਤਾਂ ਪਹਿਲੇ ਦਿਨ ਤੋਂ ਅਕਾਲੀ ਦਲ ਦੇ ਨਾਲ ਆ। ਤੁਸੀਂ ਵਿਰੋਧੀ ਦੇ ਰਹੋ, ਤੁਹਾਡੇ ਨਾਲ ਕੋਈ ਹੋ ਰਿਹਾ ਹੋਇਆ? ਨਹੀਂ, ਸਾਨੂੰ ਤਾਂ ਕੋਈ ਲੱਗ ਨਹੀਂ ਰਿਹਾ। ਈਵਨ ਮੈਂ ਤਾਂ ਇਹ ਕਹੂੰਗਾ ਜੀ, ਮੈਨੂੰ ਤਾਂ ਲੱਗਦਾ ਸਾਰੇ ਨਵਾਂ ਸ਼ਹਿਰ 'ਚ ਨਹੀਂ ਕੋਈ ਧੱਕਾ ਹੋ ਰਿਹਾ ਕਿਸੇ ਤਰੀਕੇ ਦਾ। ਕੀ ਅਪੀਲਾਂ ਆ ਪਿੰਡ ਲਈ ਤੁਹਾਡੀਆਂ, ਜਿਹੜਾ ਸੰਵੇਦਨਸ਼ੀਲ ਏਰੀਆ ਮੰਨਿਆ ਗਿਆ ਤੁਹਾਡਾ, ਉਹਲੇ ਕੀ ਅਪੀਲ ਆ ਪ੍ਰਸ਼ਾਸਨ? ਸਾਡੀ ਤਾਂ ਜੀ ਇਹੀ ਅਪੀਲ ਹੈਗੀ ਵੀ ਚਲੋ ਜਿਵੇਂ ਹੁਣ ਪ੍ਰਸ਼ਾਸਨ ਗੇੜਾ ਮਾਰ ਹੀ ਰਿਹਾ, ਜੇ ਕੋਈ ਲੱਗਦਾ ਇੱਦਾਂ ਦਾ ਕੋਈ ਆਪਣਾ ਰੱਖਣ ਥੋੜ੍ਹਾ ਜਿਹਾ, ਬਾਕੀ ਤਾਂ ਕੋਈ ਇੱਦਾਂ ਦਾ ਹੈ ਹੀ ਨਹੀਂ, ਇੱਦਾਂ ਕੋਈ ਗੱਲ ਹੀ ਨਹੀਂ ਹੈਗੀ ਇੱਥੇ। ਜੇ ਤੁਸੀਂ ਜਿੱਤਦੇ ਹੋ ਫਿਰ ਪਿੰਡ ਲਈ ਕੀ ਕਰੋਗੇ? ਜੋ ਪਿੰਡ ਦੇ ਕੰਮ ਰਹਿੰਦੇ ਨੇ ਜੀ, ਜਿਵੇਂ ਤੁਹਾਨੂੰ ਦੱਸ ਕੇ ਰਹੇ ਜੀ, ਸੜਕਾਂ ਸੁੜਕਾਂ ਹੋਰ ਜਿੰਨੇ ਵੀ ਕੰਮ ਰਹਿੰਦੇ ਨੇ ਸਾਰੇ ਕਰਾਂਗੇ। ਜੇ ਸਰਕਾਰ ਵੱਲੋਂ ਪੈਸਾ ਨਹੀਂ ਆਇਆ? ਸਰਕਾਰ ਤਾਂ ਜੀ ਦੇਖੋ ਪੈਸੇ ਦਿੰਦੀ ਹੋਈ ਹੈ, ਮੈਂ ਤਾਂ ਈਵਨ ਨਾ ਜੀ ਖਜ਼ਾਨਾ ਮੰਤਰੀ ਸੀਗਾ ਉੱਥੋਂ, ਉਸ ਟਾਈਮ ਡਾਇਰੈਕਟ 16 ਲੱਖ ਰੁਪਈਆ ਲਿਆ ਕੇ ਸਾਡੇ ਪਿੰਡ ਨੂੰ ਦਿੱਤਾ ਸੀਗਾ ਜੀ। ਈਵਨ ਤਾਂ ਸਰਕਾਰ ਦਾ ਨਹੀਂ ਦਊਗੀ, ਅਸੀਂ ਇੰਨੀ ਕੁ ਰੱਖਦੇ ਮਾਲਕ ਦੀ ਕਿਰਪਾ ਨਾਲ, ਕੋਸ਼ਿਸ਼ ਕਰਾਂਗੇ ਕਿ ਵੀ ਜਿੰਨਾ ਕੰਮ ਹੋ ਸਕੇ ਕੋਲੋਂ ਹੀ ਕਰਾ ਦਾਂਗੇ। ਸ਼ਾਮ ਜੀ ਤੁਹਾਡਾ ਇੱਥੇ ਆਉਣ 'ਤੇ ਸਾਰੀ ਪ੍ਰੈਸ ਦਾ, ਮੈਂ ਆਪਣੇ ਵੱਲੋਂ ਸਾਰੇ ਮਹਾਨਗਰ ਵੱਲੋਂ ਤੁਹਾਨੂੰ ਜੀ ਆਇਆਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀਆਂ ਤੁਸੀਂ ਜੋ ਸਾਡੇ ਇਹ ਪਿੰਡ ਦੇ ਉੱਪਰ ਸਾਡੇ ਕਹਿੰਦਾ ਸਾਡੇ ਆਪਣਾ ਵੀ ਜਾਇਓ ਵੀ ਤੁਹਾਨੂੰ ਕੁਛ ਗਲਤ ਫਹਿਮੀ ਹੈ ਜਾਂ ਉਹ, ਮੈਂ ਤਾਂ ਇਹ ਸਮਝਦਾ ਵੀ ਉਹ ਪਿੰਡ ਦੇ ਨਾਂ ਨੂੰ ਥੋੜ੍ਹਾ ਜਿਹਾ ਡਰ ਦੇ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਮਝਦਾ ਵੀ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਹਾਲਾਤ ਹੈ ਨਹੀਂ, ਇਲੈਕਸ਼ਨ ਹੋਣਾ ਹੈ, ਜਿਹੜਾ ਪੰਚਾਇਤ ਦਾ ਇਲੈਕਸ਼ਨ ਹੈ, ਵੈਸੇ ਵੀ ਤਾਂ ਇਹ ਹਰ ਵਾਰੀ ਇਹ ਪਾਰਟੀ ਚਿੰਨ੍ਹ ਤੋਂ ਕਦੇ ਇਲੈਕਸ਼ਨ ਹੀ ਹੁੰਦਾ ਹੈ। ਇਸ ਵਾਰੀ ਖਾਸ ਤੌਰ 'ਤੇ ਭਗਵੰਤ ਮਾਨ ਜੀ ਦਾ ਇਹ ਸੰਦੇਸ਼ ਹੈ ਕਿ ਜਿਹੜੀ ਸਰਪੰਚ ਦੀ ਪਿੰਡਾਂ ਦੀ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ, ਕਿਸੇ ਪਾਰਟੀ ਚੋਣ ਨਿਸ਼ਾਨ 'ਤੇ ਨਹੀਂ ਲੜਿਆ ਜਾਂਦਾ, ਸਾਡੀ ਕੋਈ ਹਮਰ ਇਹਦੇ ਨਾਲ, ਅਸੀਂ ਜਿਹੜਾ ਵੀ ਆਪਣਾ ਕੋਈ ਲੀਡਰ ਚੁਣਦੇ ਹਾਂ ਉਹ ਸਾਰੀ ਪਾਰਟੀਆਂ ਦੇ ਬੰਦੇ ਸਰਬਸੰਮਤੀ ਨਾਲ ਚੁਣਦੇ ਨੇ, ਉਹ ਦੂਜਿਆਂ ਨੂੰ ਵੀ ਅਧਿਕਾਰ ਹੈ, ਉਹਨਾਂ ਨੇ ਵੀ ਚੁਣਿਆ। ਇੱਦਾਂ ਦਾ ਕੋਈ ਡਰ ਵਾਲੀ ਮਾਹੌਲ ਜਾਂ ਕੋਈ ਉਹ ਖਾਸ਼ਾ ਜ਼ਾਹਰ ਕਰਦਾ ਵੀ ਮੇਰੇ 'ਤੇ ਪਰਚਾ ਹੋਣਾ, ਮੇਰੀ ਜਾਨ ਨੂੰ ਖਤਰਾ, ਸਾਨੂੰ ਕੋਈ ਲੱਗਦਾ ਸਾਡੇ ਪਿੰਡ ਦੇ 'ਚ ਕੋਈ ਇਹੋ ਜਿਹਾ ਹੈ? ਇੱਦਾਂ ਪਾਰਟੀ ਵਾਜੀ ਗੱਲ ਹੈਗੀ ਸਾਡੇ ਹਿਸਾਬ ਨਾਲ ਕੋਈ ਹੈ ਨਹੀਂ ਜੀ। ਦੇਖੋ ਸਾਡੇ ਸਾਰੇ ਇੱਕ ਫਾਦਰ ਦੇ 4 ਬੱਚੇ ਹੁੰਦੇ ਨੇ, ਕਈ ਵਾਰੀ 2 ਦੂਜੇ ਪਾਸੇ ਹੁੰਦੇ, 2 ਦੂਜੇ ਪਾਸੇ ਹੁੰਦੇ ਨੇ, ਇੱਦਾਂ ਦਾ ਕੋਈ ਵਿਤਕਰਾ ਦੀ ਗੱਲ ਹੈ ਹੀ ਨਹੀਂ। ਪਤਾ ਨਹੀਂ ਉਹ ਕਿਉਂ ਇਹ ਵਹਿਮ ਪਲਾਇਆ ਜਾ ਰਿਹਾ ਜਾਂ ਉਹਨੂੰ ਕਿਸ ਚੀਜ਼ ਦਾ ਇਹ ਉਹ ਹੈਗਾ, ਸਾਡੀ ਤਾਂ ਸਮਝ ਤੋਂ ਬਾਹਰ ਹੈ। ਐਵੇਂ ਮੈਂ ਸਮਝਦਾ ਵੀ ਇਸ ਪਿੰਡ ਦੇ ਵਿੱਚ ਪਿੰਡ ਦਾ ਨਾਮ ਬਦਨਾਮ ਕਰਨ ਦੇ ਲਈ ਜੋ ਇਹ ਸ਼ਬਦ ਵਰਤੇ ਗਏ ਉਹਨਾਂ ਨੇ ਵੀ ਉਹਨੇ ਦਾ ਆਧਾਰ ਨੇ, ਇਲੈਕਸ਼ਨ ਬਿਲਕੁਲ ਸਹੀ ਹੋਣ ਜਾ ਰਿਹਾ, ਜਿੱਤ ਹਾਰਾਂ ਹਰ ਕਿਸੇ ਦੀ ਕਿਸਮਤ ਦੇ ਵਿੱਚ ਉਹ ਲਿਖੀ ਉਹ ਲਾਉਣਾ। ਮੈਂ ਤਾਂ ਇਹ ਸਮਝਦਾ ਵੀ ਹੋ ਸਕਦਾ ਉਹ ਬਹਾੜ ਦੇ ਵਿੱਚ ਆ ਗਏ, ਉਹਨੂੰ ਆਪਣੀ ਹਾਰ ਦਿਖਦੀ ਹੈ ਤਾਂ ਇਹੋ ਜਿਹੇ ਬਿਆਨ ਦੇ ਰਿਹਾ। ਬਾਕੀ ਇੱਧਰ ਲੜਾਈ ਝਗੜੇ ਵਾਲੀ ਜਾਂ ਪਾਰਟੀ ਵਾਲੀ ਵਾਲੀ ਕੋਈ ਗੱਲ ਹੈ ਨਹੀਂ। ਤੁਸੀਂ ਪਿੱਛੇ ਇਲੈਕਸ਼ਨ ਲੜੇ ਆ, ਲੱਗਦਾ ਕਿ ਵਿਧਾਇਕਾ ਜਾਂ ਪ੍ਰਸ਼ਾਸਨ ਕੋਈ ਧੱਕਾ ਕਰਕੇ ਕਿਸੇ ਨੂੰ ਜਿਤਾ ਜਾਂ ਹਰਾ ਸਕਦਾ? ਸ਼ਾਮ ਜੀ ਮੈਂ ਤੁਹਾਨੂੰ ਹੋਰ ਵੈਸੇ ਆਪਣੀ ਹੱਡ ਵਿੱਚ ਹੀ ਦੱਸ ਦਿੰਦਾ, ਮੈਂ ਵੀ ਆਪਣਾ ਇੱਕ ਛੋਟੀ ਫੈਕਟਰੀ ਲਾਈ ਵੀ ਹੈ, ਗੱਡੀਆਂ ਮੇਰੇ ਕੋਲ ਕਦੋਂ ਚੱਲਦੀਆਂ ਨੇ, ਚਾਹੇ ਗਲਤ ਕੰਮ ਕੋਈ ਵੀ ਹੋਵੇ, ਆਮ ਤੌਰ 'ਤੇ ਮਾਈਨਿੰਗ ਦੇ ਕੰਮ ਚੱਲਦੇ ਨੇ, ਕਈ ਵਾਰੀ ਪਰਚੀ ਲੈਣਾ ਭੁੱਲ ਜਾਂਦੇ ਨੇ, ਮੇਰੀ ਵੀ ਗੱਡੀ ਪਿੱਛੇ ਫੜੀ ਗਈ, ਮੈਂ ਵੀ 2 ਲੱਖ ਰੁਪਏ ਜੁਰਮਾਨਾ ਭਰਿਆ। ਜੇ ਸਾਡੀ MLA ਨਾਲ ਕੋਈ ਅਟੈਚਮੈਂਟ ਹੁੰਦੀ ਜਾਂ ਕੋਈ MLA ਦੇ ਗਲਤ ਕੰਮ ਕਰਾਉਂਦੇ ਹੁੰਦੇ ਤਾਂ ਸ਼ਾਇਦ ਅਸੀਂ ਕਰਾ ਸਕਦੇ ਸੀ, ਪਰ ਨਹੀਂ, ਨਾ MLA ਨੇ ਕਦੇ ਇਹੋ ਜਿਹਾ ਕੋਈ ਕੰਮ ਕੀਤਾ, ਨਾ ਸਾਡੀ ਧਿਆਨ ਦੇ ਵਿੱਚ ਹੈਗਾ। ਸਾਡੇ ਨਾਲੋਂ ਤੁਸੀਂ ਪ੍ਰੈਸ ਵਾਲੇ ਹੋਰ ਵੀ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਨੇ, ਇਹ ਤਾਂ ਐਵੇਂ ਖਾਮ ਖਾਂ, ਪਤਾ ਨਹੀਂ ਉਹਦੇ ਮਨ ਦੇ ਵਿੱਚ ਕੀ ਵਹਿਮ ਹੈ, ਸਾਡੇ ਤਾਂ ਕੋਈ ਧਿਆਨ ਦੀ ਗੱਲ ਹੈ ਜੀ ਹੈ ਨਹੀਂ, ਉਹਨੂੰ ਕੀ ਵਹਿਮ ਹੈ ਸਾਡੇ ਤੋਂ ਸਮਝ ਤੋਂ ਬਾਹਰ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज़।